ਨਾਲ ਸੁਰਜੀਤ ਕੌਰ ਜੀ ਆਓ ਕਿਰਪਾ ਕਰਕੇ ਆਪਾਂ ਪਹਿਲਾਂ ਦੇਖ ਸਮਝ ਕੇ ਮੌਲ ਜਵਾਨੀ ਦਾ ਜਵਾਨੀ ਕਰਦੇ ਆ
ਉਹਨਾਂ ਮਨਾਂ ਦੇ ਦਰਮਿਆਨ ਕਹਿੰਦੇ ਯੁੱਧ ਚੱਲ ਰਿਹਾ। ਸੈਨਿਕ ਕਹਿੰਦੇ ਜਵਾਨੀ ਵਿੱਚ ਤਿਲਕ ਦਾ ਪੈਰ ਮਾਰਦਾ, ਗਰੀਬ ਨੂੰ ਸਰਦੀ ਤੇ ਗਰਮੀ ਦਾ ਕਹਿਰ ਮਾਰਦਾ, ਪਿੰਡੋਂ ਦੂਰ ਹੋਵੇ ਤਾਂ ਸ਼ਹਿਰ ਮਾਰਦਾ, ਅੱਧ ਵਿਚਕਾਰੇ ਫੜ ਕੇ ਤਾਂ ਟਾਇਰ ਮਾਰਦਾ, ਅੱਜ ਕੱਲ੍ਹ ਜਵਾਨੀ ਨੂੰ ਨਸ਼ੇ ਦਾ ਜ਼ਹਿਰ ਮਾਰਦਾ, ਜਿੱਦਾਂ ਦੂਰ ਰਹਿੰਦੇ ਵੱਡੇ ਪੁਰਾਣੇ ਆ। ਇੱਧਰ ਕਹਿੰਦੇ ਜੱਸਾ ਪੱਟੀ ਨਾਲ ਸਿਕੰਦਰ ਸ਼ੇਖ, ਅੱਜ ਦੀ ਫਾਈਨਲ ਕੁਸ਼ਤੀ ਚੱਲ ਰਹੀ ਹੈ ਤੇ ਸੂਰਬੀ ਨੂੰ ਹੈ ਲੈਣਾ ਮੌਤ ਵਰਗਾ, ਜਦ ਲੱਗ ਜਾਂਦਾ ਜਦ ਨੇਚੇ ਢਾਲਿਆਂ ਤੇ ਪਹਿਲਵਾਨ ਦਾ ਸਿੱਕਾ ਖਤਮ ਹੋ ਜਾਂਦਾ, ਡੁੱਲ ਜਾਂਦਾ ਜਦ ਮੱਧ ਪਿਆਲਿਆਂ ਤੇ, ਸਾਧੂ ਸੰਤ ਨਹੀਂ ਬੰਦਾ ਕੋਈ ਹੋਰ ਹੋਣਾ, ਮਿਲਦਾ ਬਹੁਤਾ ਜ਼ੋਰ ਜੋ ਮਸਾਲਿਆਂ ਤੇ, ਉਸ ਮਿਸਤਰੀ ਨੇ ਕਿਹੜੇ ਮਹਿਲ ਪਾਉਣੇ, ਅੱਕ ਜਾਂਦਾ ਜੋ ਸਾਲ ਗੁਰਮਾਲਿਆਂ ਤੇ, ਖਾਂਦੇ ਧੋਖਾ ਹੋਈ ਨਾ ਗੁਰਦਾਸ ਸੰਧੂ, ਟਿਕ ਜਾਂਦੇ ਜੋ ਮਾਰੇ ਰਖਵਾਲਿਆਂ ਤੇ, ਅੱਜ ਟਿਕ ਜਾਂਦੇ ਜੋ ਮਾਰੇ ਰਖਵਾਲਿਆਂ ਤੇ। ਇੱਧਰ ਕਹਿੰਦੇ ਰਾਖੀ ਕੀਤੀ ਗੁਰਚਾਂ ਨੇ ਤੇ ਅੱਜ ਸਰਨਾਮੇ ਬੋਲਦੇ ਆ, ਇੱਕ ਪਾਸੇ ਕਹਿੰਦੇ ਸਿਕੰਦਰ ਸ਼ੇਖ, ਆਹ ਦੂਸਰੇ ਪਾਸੇ ਪੱਟੀ ਆ ਰਹਾ, ਆਹ ਜੱਸੇ ਦੇ ਦਰਮਿਆਨ ਕੁਸ਼ਤੀ ਚੱਲਦੀ ਹੈ, ਇੱਕ ਪਾਸੇ ਕਹਿੰਦੇ ਗੋਲੂ ਕਾਲ ਮੰਮੀ ਦਾ ਤਿਆਰ ਕੀਤਾ ਮੰਨ ਲੈ ਖਾਣਾ ਕੀ ਤਸ ਮੁੱਲਾਂ ਪਰ, ਆਹ ਦੂਸਰੇ ਪਾਸੇ ਭਾਈਆਂ ਪਹਿਲਵਾਨ ਜੀ ਪੱਟੀ, ਜਿਹਨਾਂ ਦਾ ਤਿਆਰ ਕੀਤਾ ਮੰਨ ਲੈ ਬਾਪੂ ਨੇ ਤਗੜੀ ਮੰਦੀ ਕੀਤੀ ਹੈ, ਜਿਹਨਾਂ ਦਾ ਸਭ ਤੋਂ ਵੱਧ ਤਿਆਰ ਕਹਿੰਦੇ ਸੁਰਜੀਤ ਪਹਿਲਵਾਨ ਜੀ ਲੰਡੀਆਂ ਦੇ ਨਾਲ ਸਿੰਘਾ ਪਹਿਲਵਾਨ ਜੀ ਪੱਟੀ ਦਾ, ਤੇ ਅੱਜ ਜਿਗਰ ਹੁੰਦਾ ਪੁੱਟਣਾ, ਆਹ ਸਰਨਾਮਿਆਂ ਤੇ ਗੱਲਾਂ ਪੁੱਟਣੀਆਂ ਨੇ, ਸਿਕੰਦਰ ਸ਼ੇਖ ਤੇ ਜੱਸਾ ਪੱਟੀ ਦੇ ਦਰਮਿਆਨ ਕੁਸ਼ਤੀ ਚੱਲ ਰਹੀ ਹੈ। ਹਰੇਕ ਤੋਂ ਨੀ ਪਰ ਹੋਣਾ ਜੱਸੇ ਵਰਗਾ, ਬੇਲਣਾ ਤੇ ਡਰ ਗਿਆ ਤੱਟ ਕਰ ਦੂਗੇ, ਗੋਲੇ ਵੀ ਨਾ ਬੜੇ ਮਜ਼ਬੂਤ ਜੱਟ ਦੇ, ਘੋੜੇ ਦਾ ਮੁੜ ਕੇ ਦੁਬਾਰਾ ਨਾ ਨਹੀਂ ਲੈਂਦੇ, ਇੱਕ ਵਾਰੀ ਕੀਤੇ ਜਿਹੜੇ ਸੂਤ ਜੱਟ ਦੇ, ਬਾਤਲਾ ਦੀ ਕੁੱਤੀ ਤਕੜੀ ਆ ਭਲਵਾਨੀ, ਸੁੱਤ ਉਹ ਤਾਂ ਖਰਾ ਜੀ, ਪੱਟੀ ਵਾਲਾ ਸ਼ਿੰਦਾ ਪੁੱਤ ਲਾੜੇ ਜੱਸੇ ਤੇ ਕਰੇ ਮਾਣ ਬੜਾ ਜੀ, ਬੇਲਣਾ ਤੇ ਡਰ ਗਿਆ ਤੱਟ ਕਰ ਦੂਗੇ, ਗੋਲੇ ਵੀ ਨਾ ਬੜੇ ਮਜ਼ਬੂਤ ਜੱਟ ਦੇ, ਘੋੜੇ ਦਾ ਮੁੜ ਕੇ ਦੁਬਾਰਾ ਨਾ ਨਹੀਂ ਲੈਂਦੇ, ਇੱਕ ਵਾਰੀ ਕੀਤੇ ਜਿਹੜੇ ਸੂਤ ਜੱਟ ਦੇ, ਗਿਣਤੀ ਨੀ ਕੋਈ ਕਿੰਨੇ ਜਿੱਤਣਾ ਗੁਰਤ, ਕਿੰਨੀਆਂ ਪੁਕਾਰਾਂ ਨੇ ਰੱਖਿਆ ਹੈ ਸ਼ੌਂਕ, ਸਰਦਾਰੀ ਭਲਵਾਨੀ ਵਾਲਾ ਡਿਫੈਂਸਰ ਪੁਰਾਣੀ ਕੀਤਾ ਯਾਰਾਂ ਨੇ, ਦਿਲਾਂ ਦੇ ਦਰ ਗਿਆ ਤੱਟ ਕਰੂ ਗਏ ਲੁੱਟਿਆ।